ਹਾਂਜੀ ਸਤਿ ਸ਼੍ਰੀ ਅਕਾਲ ਵੀਰੋ। ਸਭ ਤੋਂ ਪਹਿਲਾਂ ਤਾਂ ਆਪਣਾ ਚੈਨਲ ਜੱਟਾਂ ਦੇ ਜਹਾਜ਼ ਸਬਸਕ੍ਰਾਈਬ ਕਰ ਦਿਓ ਤੇ ਨਾਲ ਹੀ ਘੰਟੀ ਦੇ ਬਟਨ ਤੇ ਕਲਿੱਕ ਕਰ ਦਿਓ ਤਾਂ ਕਿ ਆਉਣ ਵਾਲੀ ਵੀਡੀਓਜ਼ ਤੁਹਾਡੇ ਕੋਲ ਪਹੁੰਚਦੀਆਂ ਰਹਿਣ ਤੇ ਜੁੜੇ ਰਹੋ ਆਪਣੇ ਚੈਨਲ ਜੱਟਾਂ ਦੇ ਜਹਾਜ਼ ਦੇ ਨਾਲ। ਧੰਨਵਾਦ। ਸਤਿ ਸ਼੍ਰੀ ਅਕਾਲ ਵੀਰੋ, ਸਵਾਗਤ ਹੈ ਤੁਹਾਡੇ ਆਪਣੇ ਚੈਨਲ ਜੱਟਾਂ ਦੇ ਜਹਾਜ਼ ਦੇ ਵਿੱਚ। ਸੋ ਵੀਰੇ, ਬਹੁਤ ਵੀਰਾਂ ਦੀ ਡਿਮਾਂਡ ਆਈ ਸੀ ਫਾਰਮ 60 ਬਾਰੇ, ਵੀ ਕੋਈ ਵਧੀਆ ਕੰਡੀਸ਼ਨ ਦਾ ਫਾਰਮ 60 ਉਸ ਦੀ ਵੀਡੀਓ ਲੈ ਕੇ ਆਓ। ਸੋ ਉਸ ਦੇ ਮੱਦੇਨਜ਼ਰ ਵੀਰੇ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਫਾਰਮ 60 2009 ਮਾਡਲ ਹੈ ਵੀਰੇ। 10ਵੇਂ ਮਹੀਨਿਆਂ ਦਾ ਮਾਡਲ ਹੈ 2009 ਦੇ। ਡਬਲ ਕਲਚ ਹੈ ਟਰੈਕਟਰ, ਵੱਡਾ ਟੱਪ ਹੈ ਵੀਰੇ, ਰਿਵਰਸ PTO ਆ। ਟਰੈਕਟਰ ਦੇ 60 ਪੈਸੇ ਟਾਇਰ ਨੇ ਨਾਲ ਦੇ ਵੀਰੇ, ਏਜੰਸੀ ਵੱਲੋਂ ਆਏ ਨੇ ਜਿਹੜੇ ਪੱਕੇ ਟਾਇਰ ਨੇ। ਟਰੈਕਟਰ ਦੀ ਕੰਡੀਸ਼ਨ ਵੀਰੇ ਤੁਸੀਂ ਦੇਖ ਹੀ ਸਕਦੇ ਹੋ ਵੀਡੀਓ 'ਚ, ਇੱਕਦਮ ਸ਼ੋਰੂਮ ਕੰਡੀਸ਼ਨ ਦੇ ਵਿੱਚ ਟਰੈਕਟਰ ਹੈ। ਬਹੁਤ ਸਾਫ਼ ਹੈ ਵੀਰੇ, ਸਾਰਾ ਓਰੀਜਨਲ ਪੇਂਟ ਹੈ, ਓਰੀਜਨਲ ਪਾਰਟਸ ਨੇ, ਕੋਈ ਕਮੀ ਪੇਸ਼ੀ ਨਹੀਂ। ਬਹੁਤ ਸਾਫ਼ ਕਲਰ ਪਿਆ, ਕਿਤੇ ਕੋਈ ਸਕਰੈਚ ਨਹੀਂ, ਕੋਈ ਡੈਂਟ ਨਹੀਂ, ਕਿਤੇ ਕੋਈ ਪੇਂਟ ਨਹੀਂ ਲਿਆ। ਬਹੁਤ ਵਧੀਆ ਕੰਡੀਸ਼ਨ ਦੇ ਵਿੱਚ ਹੈ ਵੀਰੇ, ਇੱਕਦਮ ਸ਼ੋਰੂਮ ਕੰਡੀਸ਼ਨ ਦੇ ਵਿੱਚ ਟਰੈਕਟਰ ਹੈ। ਬਹੁਤ ਸਾਂਭ ਕੇ ਰੱਖਿਆ ਗਿਆ ਟਰੈਕਟਰ ਹੈ ਵੀਰੇ। ਬਕਾਇਦਾ ਜਿਹੜੇ ਵੀਰ ਦਾ ਟਰੈਕਟਰ ਹੈ ਹਰਮਨਵੀਰ ਸਿੰਘ ਦਾ, ਉਹ ਖੁਦ ਤਾਂ ਫੋਰਨ ਗਏ ਹੋਏ ਨੇ, ਇਸ ਕਰਕੇ ਵੀਰੇ ਟਰੈਕਟਰ ਸੇਲ ਕਰਨਾ ਹੈ। 2.5-3 ਸਾਲਾਂ ਦਾ ਟਰੈਕਟਰ ਤੋਂ ਕੋਈ ਕੰਮ ਨਹੀਂ ਲੈ ਗਿਆ। ਬਹੁਤ ਸਾਫ਼ ਕੰਡੀਸ਼ਨ ਦੇ ਵਿੱਚ ਖੜਾ ਹੈ ਵੀਰੇ, ਇੱਕਦਮ A ਨੰਬਰ ਹੈ ਵੀਰੇ। ਜਲੰਧਰ ਦਾ ਨੰਬਰ ਹੈ ਵੀਰੇ, ਪੰਜਾਬ ਦਾ, ਸ਼ਾਹਕੋਟ ਏਰੀਆ ਵੀਰਾਂ ਦਾ। ਸਿੰਪਲ ਸਟੇਅਰਿੰਗ ਹੈ ਟਰੈਕਟਰ, ਪਰ ਕੰਡੀਸ਼ਨ ਬਹੁਤ ਵਧੀਆ। ਇੱਕ ਵਾਰੀ ਤੁਹਾਨੂੰ ਫੇਰ ਦੱਸ ਦਈਏ ਵੀਰੇ, ਫਾਰਮ 60 ਮਾਡਲ 2009 10ਵਾਂ ਮਹੀਨਾ, ਡਬਲ ਕਲਚ, ਵੱਡਾ ਟਾਪਾ, ਰਿਵਰਸ PTO, 60 ਪੈਸੇ ਟਾਇਰ ਨਾਲ ਦੇ। ਜਲੰਧਰ ਦਾ ਨੰਬਰ ਪੰਜਾਬ ਦਾ, ਸ਼ਾਹਕੋਟ ਏਰੀਆ। ਕੰਡੀਸ਼ਨ A ਕਲਾਸ, ਰੰਗ ਵਗੈਰਾ ਸਭ ਓਕੇ, ਸਿੰਪਲ ਸਟੇਅਰਿੰਗ। ਹਾਂਜੀ ਵੀਰੇ, ਜਿਹੜੀ ਡਿਮਾਂਡ ਰੱਖੀ ਹੈ ਟਰੈਕਟਰ ਦੀ, ਇਹ 3,60,000 ਰੁਪਇਆ ਰੱਖੀ ਹੈ ਵੀਰ ਵੱਲੋਂ। ਨੰਬਰ ਹੈ ਨੀਚੇ ਸਕਰੀਨ ਤੇ ਮਾਲਕ ਵੀਰ ਦਾ ਦਿੱਤਾ ਹੈ, ਇਸ ਨੰਬਰ ਤੇ ਕਾਲ ਕਰਕੇ ਤੁਸੀਂ ਰੇਟ ਸੈੱਟ ਕਰਕੇ ਟਰੈਕਟਰ ਖਰੀਦ ਸਕਦੇ ਹੋ। ਨਾਲੇ ਵੀਰੇ ਡਾਕੂਮੈਂਟਸ ਦੀ ਵੈਰੀਫਿਕੇਸ਼ਨ ਕਰਕੇ ਟਰੈਕਟਰ ਖਰੀਦੋ ਤਾਂ ਕਿ ਕਿਸੇ ਖਰੀਦਣ ਵਾਲੇ ਵੀਰ ਨੂੰ ਜਾਂ ਵੇਚਣ ਵਾਲੇ ਵੀਰ ਨੂੰ ਕੋਈ ਦਿੱਕਤ ਨਾ ਆਵੇ। ਥੈਂਕ ਯੂ ਵੀਰੇ। ਜਿਹੜੇ ਵੀਰ ਆਪਣੇ ਚੈਨਲ ਜੱਟਾਂ ਦੇ ਜਹਾਜ਼ ਨਾਲ ਜੁੜੇ ਹੋਏ ਨੇ, ਸਾਰਿਆਂ ਦਾ ਦਿਲੋਂ ਧੰਨਵਾਦ ਹੈ। ਜੁੜੇ ਰਹੋ ਇਸੇ ਤਰ੍ਹਾਂ ਆਪਣੇ ਚੈਨਲ ਦੇ ਨਾਲ। ਤੇ ਨਾਲ ਹੀ ਮੇਰੀ ਰਿਕੁਐਸਟ ਉਹ ਵੀਰਾਂ ਨੂੰ ਹੈ ਜਿਨ੍ਹਾਂ ਨੇ ਆਪਣਾ ਚੈਨਲ ਜੱਟਾਂ ਦੇ ਜਹਾਜ਼ ਹਾਲੇ ਤਾਈਂ ਸਬਸਕ੍ਰਾਈਬ ਨਹੀਂ ਕੀਤਾ, ਉਹ ਪਲੀਜ਼ ਆਪਣਾ ਚੈਨਲ ਸਬਸਕ੍ਰਾਈਬ ਕਰ ਲੈਣ। ਨਾਲ ਘੰਟੀ ਦੇ ਬਟਨ 'ਤੇ ਕਲਿੱਕ ਜ਼ਰੂਰ ਕਰਨਾ ਤਾਂ ਕਿ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲਦੀ ਰਹੇ। ਸੋ ਕਮੈਂਟ ਬਾਕਸ ਤੁਹਾਡੇ ਕੀਮਤੀ ਸੁਝਾਵਾਂ ਦਾ ਸਾਨੂੰ ਇੰਤਜ਼ਾਰ ਰਹੇਗਾ, ਵੀ ਸਾਡੀਆਂ ਜਿਹੜੀ ਕੋਈ ਕਮੀਆਂ ਪੇਸ਼ੀਆਂ ਉਹ ਸਾਨੂੰ ਜ਼ਰੂਰ ਦੱਸੋ ਤਾਂ ਕਿ ਆਉਣ ਵਾਲੀ ਵੀਡੀਓ ਦੇ ਵਿੱਚ ਅਸੀਂ ਸੁਧਾਰ ਕਰ ਸਕੀਏ, ਤੁਹਾਡੇ ਲਈ ਵਧੀਆ ਤੋਂ ਵਧੀਆ ਪ੍ਰੋਡਕਟ ਲੈ ਕੇ ਆ ਸਕੀਏ। ਇੱਕ ਵੀਰੇ ਕਮੈਂਟ ਬਾਕਸ 'ਚ ਇਹ ਜ਼ਰੂਰ ਦੱਸਣਾ ਹੈ ਵੀ ਅਗਲੀ ਵੀਡੀਓ ਆਪਾਂ ਕਿਹੜੇ ਟਰੈਕਟਰ ਦੀ ਲੈ ਕੇ ਆ ਸਕੀਏ ਤਾਂ ਕਿ ਤੁਹਾਡੀ ਡਿਮਾਂਡ ਅਨੁਸਾਰ ਆਪਾਂ ਅਗਲੀ ਵੀਡੀਓ ਲੈ ਕੇ ਆਈਏ। ਥੈਂਕ ਯੂ ਵੀਰੇ। ਆਪਣੇ ਟਰੈਕਟਰ ਦੀ ਜਾਂ ਕਿਸੇ ਹੋਰ ਸੰਦ ਦੀ ਐਡ ਕਰਵਾਉਣ ਲਈ ਆਹ ਥੱਲੇ ਨੀਚੇ ਨੰਬਰ ਦਿੱਤਾ ਹੋਇਆ, ਇਸ ਨੰਬਰ 'ਤੇ ਟਰੈਕਟਰ ਦੀਆਂ ਜਾਂ ਹੋਰ ਸੰਦਾਂ ਦੀਆਂ ਬਣਦੀਆਂ ਫੋਟੋਆਂ ਅਤੇ ਨਾਲ ਹੀ ਵੀਰੇ ਉਹਨਾਂ ਦੀ ਜਿਹੜੀ ਬਣਦੀ ਜਾਣਕਾਰੀ ਹੈ ਉਹ ਮੈਨੂੰ WhatsApp ਨੰਬਰ 'ਤੇ ਸੈਂਡ ਕਰ ਦਿਓ। ਓਨਲੀ WhatsApp ਕਰਨਾ ਵੀਰੇ, ਕਾਲ ਨਹੀਂ ਕਰਨੀ। WhatsApp 'ਤੇ ਮੈਨੂੰ ਸੈਂਡ ਕਰ ਦਿਓ, ਆਪਾਂ ਤੁਹਾਡੇ ਟਰੈਕਟਰ ਦੀ ਜਾਂ ਹੋਰ ਮਟੀਰੀਅਲ ਦੀ ਐਡ ਜ਼ਰੂਰ ਕਰ ਦੇਵਾਂਗੇ। ਥੈਂਕ ਯੂ ਵੀਰੇ।